ਸਤਿ ਸ਼੍ਰੀ ਅਕਾਲ ਮਾਤਾ ਜੀ। ਸਤਿ ਸ਼੍ਰੀ ਅਕਾਲ ਜੀ। ਅਸੀਂ ਔਨ ਤੇ ਐਲੀਮੈਂਟਸ ਕੰਪਨੀ ਦੇ ਨਾਲ ਕੰਮ ਕਰ ਰਹੇ ਹਾਂ ਜੀ। ਅਸੀਂ 2 ਮਹੀਨੇ ਪਹਿਲਾਂ ਇਹ ਮਾਤਾ ਜੀ ਨੂੰ ਪ੍ਰੋਡਕਟ ਦਿੱਤੇ ਸੀਗੇ ਜੀ, ਤੇ ਇਹਨਾਂ ਨੂੰ ਪੁੱਛਦੇ ਹਾਂ ਇਹਨਾਂ ਦੇ ਕੀ ਰਿਜ਼ਲਟ ਹੈ ਜੀ। ਸਤਿ ਸ਼੍ਰੀ ਅਕਾਲ ਮਾਤਾ ਜੀ। ਤੁਹਾਡਾ ਕੀ ਨਾਮ ਆ ਜੀ ਤੇ ਕਿੱਥੋਂ ਦੇ ਰਹਿਣ ਵਾਲੇ ਜੀ? ਇਸੀ ਬਸ ਮੇਰਾ ਨਾਮ ਹੈ ਜਗਦੀਸ਼ ਕੌਰ, ਮੈਂ ਤਾਂ ਬਠਿੰਡੇ ਦੇ ਰਹਿਣਾ। ਅੱਛਾ ਜੀ। ਮਾਤਾ ਤੁਹਾਨੂੰ ਕੀ ਤਕਲੀਫ ਸੀਗੀ ਜਦੋਂ ਮੈਂ ਤੁਹਾਨੂੰ 2 ਮਹੀਨੇ ਪਹਿਲਾਂ ਮਿਲਿਆ ਸੀਗਾ ਜੀ? ਸਾਹ ਦੀ ਅੱਛਾ, ਕਿੰਨੇ ਚਿਰ ਤੋਂ ਸੀਗੀ ਸਾਹ ਦੀ ਤਕਲੀਫ? 3 ਸਾਲ। 3 ਸਾਲ ਦੀ। ਤੇ ਤੁਸੀਂ ਕਿਹੜੇ ਕਿਹੜੇ ਡਾਕਟਰਾਂ ਤੋਂ ਇਲਾਜ ਕਰਾ ਚੁੱਕੇ ਸੀਗੇ ਜੀ? ਅਸੀਂ ਦਿੱਲੀ ਵਾਲਿਆਂ ਤੋਂ, ਹਾਰਟ ਵਾਲਿਆਂ ਤੋਂ, ਤੇ ਅਸਮਨੀ ਮਿੱਤਲ ਤੋਂ। ਸ਼ੁਰੂ ਚ ਕੇ ਗੋਇਲ ਤੋਂ ਅੱਛਾ, ਸ਼ੁਰੂ ਤੋਂ ਕੇ ਕੋਲ ਤੋਂ। ਕੇ ਗੋਇਲ ਸੀ ਜਿਹੜਾ ਉਹ 5000 ਰੁਪਏ ਦੀ ਦਵਾਈ ਰੋਜ਼ ਲਾਉਂਦਾ ਸੀ। ਹਫ਼ਤੇ ਦੀ ਚਲਾਉਂਦਾ ਸੀ 40 ਰੁਪਏ ਦਾ ਦਵਾਈ। ਉਹਦੇ ਨਾਲ 6 ਮਹੀਨੇ ਠੀਕ ਰਹਿੰਦੀ ਸੀ। 6 ਮਹੀਨਿਆਂ ਬਾਅਦ ਫਿਰ ਡਾਕਟਰ ਕਰਨਾ ਪੈਂਦਾ ਸੀ। ਅੱਛਾ ਜੀ। ਵੀ ਕਦੇ ਵੀ ਕੋਈ ਚੀਜ਼ ਖਾ ਨਹੀਂ ਸੀ ਸਕਦੀ। 3 ਸਾਲ ਹੋ ਗਏ ਸੀ ਬਿਨਾਂ ਰੋਟੀ ਖਾਂਦੀ ਸੀ। ਸੁਬਾਹ ਤਾਂ ਕਦੇ ਵੀ ਨਹੀਂ ਖਾਧੀ, ਸ਼ਾਮ ਨੂੰ ਚਾਹ ਦੇ ਨਾਲ ਰੋਟੀ ਖਾਂਦੀ ਸੀ, ਬੇਸਣ ਦੀ ਰੋਟੀ। ਹੋਰ ਕੋਈ ਚੀਜ਼ ਨਹੀਂ ਸੀ ਖਾਧੀ, ਗਰਮ ਪਾਣੀ ਪੀਂਦੀ 3-4 ਸਾਲ ਹੋ ਗਏ। ਅੱਛਾ ਜੀ। ਸਭ ਤੋਂ ਅੰਦਰ ਠੰਡ, ਮੀਂਹ, ਕੁਛ ਬਾਹਰ ਨਹੀਂ ਸੀ ਜਾ ਸਕਦੀ। ਬਾਹਰਲੀ ਹਵਾ ਬਿਲਕੁਲ ਨਹੀਂ ਸੀ ਲੈ ਸਕਦੀ, ਪੱਖੇ ਦੀ ਹਵਾ ਨਹੀਂ ਸੀ ਲੈ ਸਕਦੀ। ਹਰ ਵੇਲੇ ਮੂੰਹ ਬੰਦ ਕੇ ਰੱਖਦੀ ਸੀ। ਤੇ ਹੁਣ ਪੱਖੇ ਦੀ ਹਵਾ ਵੀ ਵਧੀਆ ਲੈਂਦੀ ਆ, ਬਾਹਰ ਵੀ ਜਾਂਦੀ ਆ, ਕੁਛ ਨਹੀਂ ਹੁੰਦਾ। ਅਸੀਂ ਇਹਨਾਂ ਨੂੰ 2 ਮਹੀਨੇ ਪਹਿਲਾਂ ਇਹ ਕਬਜ਼ਪਰਾਸ਼ ਤੇ ਕੌਫਨਰ ਦਿੱਤੇ ਸੀਗੇ ਜੀ। ਇਹਨਾਂ ਨਾਲ ਇਹਨਾਂ ਦੀ ਜਿਹੜੀ ਸਾਹ ਦੀ ਬਿਮਾਰੀ ਆ ਉਹ ਬਿਲਕੁਲ ਠੀਕ ਹੋ ਗਈ ਜੀ। ਹੁਣ ਇਹ ਖਾਣ ਪੀਣ ਦਾ ਵੀ ਮਤਲਬ ਖਾ ਪੀ ਸਕਦੇ ਆ ਜੀ। ਤੇ ਇਹਨਾਂ ਨੂੰ ਪੁੱਛਦੇ ਹਾਂ, ਇਹ 1 ਡੱਬਾ ਖਾਣ ਤੋਂ ਬਾਅਦ ਇਹਨਾਂ ਨੂੰ ਫਰਕ ਪੈਣ ਲੱਗ ਗਿਆ। ਤੇ ਹੁਣ ਇਹ ਦੂਜਾ ਡੱਬਾ ਚੱਲ ਰਿਹਾ ਤੇ ਹੁਣ ਬਿਲਕੁਲ ਠੀਕ ਹੈ ਜੀ। ਠੀਕ ਹੈ।